हे गाइस किवें आ तुसीं सारे जने शनैल दा परौंठा लैके आई आ। पूंछ वाला परौंठा कहिंदी हुंदी आ, दाल नाल खाऊगी शनैल। चलो सारा कुछ खा पी लैंदी आ ते आ मेरा शेक आ, नाल मैं घुट घुट पीऊंगी शेक, नाल खवाऊंगी शनैल नूं परौंठा। ਇਹ ਖਾਣ ਪੀਣ ਚ ਠੀਕ ਆ, ਮਤਲਬ ਕਿ ਤੰਗ ਨਹੀਂ ਕਰਦੀ ਸ਼ਨੈਲ, ਖਾ ਲੈਂਦੀ ਆ ਸਾਰਾ ਕੁਝ। ਲਿਆ ਉਹਨੇ ਕੰਮ ਲਿਆ ਪਾਈ ਦੇ ਦੋ ਦਾਦਾ, ਲਿਆ ਉਹਨੇ ਕਰੇ ਤੇ ਪਾ ਦੇ ਦੋ ਦਾਦਾ। ਇਹ ਹਾਂ ਇਹ ਨਹੀਂ ਸਹੀ ਨਹੀਂ ਆਣੇ, ਇੱਥੋਂ ਰੁਕ ਗਿਆ ਸੀ। ਹਾਂ ਇਹ ਸਹੀ ਨਹੀਂ ਆਣੇ। ਆ ਤੇ ਰੋਟੀ ਪਾਈ ਪਿਆ ਦੇ, ਪੂੰਛ ਵਾਲਾ ਪਰੌਂਠਾ, ਪੂੰਛ ਵਾਲਾ ਪਰੌਂਠਾ ਸ਼ਨੈਲ, ਪੂੰਛ ਵਾਲਾ ਪਰੌਂਠਾ ਖਾਵਾਂਗੇ ਅੱਜ। ਉਹ ਚ ਪਾ ਦਾ ਲੈ ਨਵੇਂ ਸਿੱਪਰ ਚ ਲਗਾਈ ਸ਼ਨੈਲ, ਤੇਰੇ ਦੂਜੀ ਸਾਈਡ ਇੱਧਰ ਸਾਈਡ। ਵਾਓ डैडी किदन कहते नजर नजर तो लाना ए। हेलो शनैल, आप चले अज बी आ गए थे अमेरिका तो, हूँ लागे काम, ग्रोसरी ग्रोसरी कर लिए, सारा समान मुक्या पे घरे है मम्मी। मेरे तो बिना मम्मी थोड़ी थोड़ी ग्रोसरी करी, चल हर मना सारी ग्रोसरी पूरी करा, बाकी अभी शनैल की अपॉइंटमेंट उ चलते हैं, ये डरती होंगी थोड़ा जा, तो उत्थे जाके फिर आप चलेंगे। शनैल पट्ठे पंगे नहीं लैने तेने, नहीं तू ए कर सकती कि शीशे डाउन करी जानी। चलो भी चलिए हूँ डॉक्टर दे, ते फिर चलेंगे आप ग्रोसरी करन। ग्रोसरी करन चलने पुत, आप डर जाते डॉक्टर का नाम लेते। डॉक्टर दे आके केड़ा केड़ा स्टिकर मिल गया शनैल, दसो केड़ा केड़ा स्टिकर हैगा ये। प्रिंसेस बारबी आ की है, पानी पानी थोड़ी है, बारबी हुई है। क्या ध्यान ना देख, हाँ। अपॉइंटमेंट तो बाद असी सीधा आ गए कॉस्को, थोनू पता ही है कॉस्को दे विच तां सारी ग्रोसरी हो ही जांदी आ। मम्मी नूं थोड़े जिहे भांडे जे भी वधिया लगे सीगे, कंटेनर जे सीगे पाउण नूं समान, ते बाकी सारा कुछ नाल दा लै लिया, फ्रूट्स वगैरह लै लिया, सारा कुछ। ऑस्कर ना पूरा जोर लाई जांदा सिखदा भी, मैं रोड़ना सिखदा पर जदों देख लैंदा भी मैनूं देखदा कोई। सारा जोड़ जोड़ ला के ना बस फिर सिर थले रख के बह जाता है, चौंकड़ी जी मार के हो रही जी, मैं सिर थले मार के आए देख लग जाता, बस भी थक गया मैं तो हूँ। अपने किसी क्लाइंट का मैं क्या भी चलो थोड़े ना सूटा शेयर करदा, क्योंकि अमेरिका तो आते अपने तो सारे पार्सल खोले नहीं गए, तो अज मैं थोड़े ना शेयर कर लगी ये भी की आया। सब तो पहला तो मम्मी आ अपने नाल की चुन्नी, अपने नाल की चुन्नी, हाँ स्पैशल रेडी करवाई है जी उन्होंने, बहुत प्यारी है, ते नाल गोटा लग्या, ते नीचे अलग चुनी लगी, उपर अलग लगी है। हॉट पिंक आ देखो जी, सो सारी ते ये जिहड़ी है जी कढ़ाई की हुई है बहुत प्यारा, ते नीचे ये दोनों प्योर का जिहड़ा है दुपट्टा है, नीचे अलग तो ऑरेंज कलर के दुपट्टा है, तो उपर पिंक कलर के ते कढ़ाई पूरी ज़्यादा मतलब कि सारी चुन्नी ती हैवी आ, ये जो सूट से अपने को ऑलरेडी उन्होंने बाय कर लिया सीगा, ते उहदे नाल पाउण नूं उन्होंने आ वाला दुपट्टा लिया, मतलब वैसे भी ये दुपट्टा किसी नाल भी लै सकते हैं, जरूरी नहीं भी उ सूट के नाल, ये तो हर एक सूट नाल चल जाए दुपट्टा था है ना, बहुत सोहना बनया है ना मम्मी, जब अपने नाल दे बन गया, हां सेम ही बन गया, बस डबल शेड च सीगा, पर मैं उन्होंने पहले ही कहता सीगा भी डबल शेड च नहीं बनाउणा, भी एक एक कलर दे विच ही बनाउणा। यह शगन लिए साढ़े को दुपट्टा सीगा, यह मतलब कि आप किसी भी सूट ना मैंने लगता ना फुलकारी वागू लै सकते हैं, तो आगे जी पहले नंबर वाला सीन आपका लगे सैकेंड, हाँ लाइलैक कलर, तो ये देख रहे हैं की है,
क्योंकि मैं ना काफी टाइम हो गया ऑर्डर किए ना, मैंने भी हम दिमाग से निकल गया सीगा भी केड़े केड़े की सीगे। एना जिहड़ी उन्होंने डॉटर आ वो काफी ज्यादा स्किनी आ ते टीनएज जी है गया, सो उन्ना दे लई पर्पल कलर दे विच लाइलैक कलर दे विच सूट आ ऊपर स्टेप लगे हुए आ, सो जिद्दां दी उन्होंने फोटो भेजी सी सो ओदां दे विच सूट ते नाल हैगा जी पैंट प्लाजो। आ कलर दा बहुत ज्यादा ट्रेंड चल रहा है अजकल, सो अपां ने इदां दा सेम इक उन्ना दे लई रेडी कीता ते नाल हैगा जी दुपट्टा। एक होर अपना कलर सी ग्रेश जे कलर दे विच अपने ऑर्डर कीता सी ग्रे ग्रे ए दे नाल सीगा अपना शरारा सो जिवें गरारा शरारा हुंदा सो ए वाला कलर ते नाल सीगी दुपट्टा। सो ए दोने हैगे सी सिंपल सूट, सो बिल्कुल सिंपल जे सूट सीगे दो ते नाल जिहड़ा सब तो प्यारा पीस सीगा ਉਹ ਹੈਗਾ ਜੀ ਆ ਵਾਲਾ ਕਲਰ। ਇਹ ਕਲਰ ਮੈਨੂੰ ਪਰਸਨਲ ਇੰਨਾ ਪਿਆਰਾ ਲੱਗਦਾ ਨਾ ਕਲਰ, ਰਸਟ ਕਲਰ, ਰੈੱਡ ਨਹੀਂ ਪਤਾ ਰਸਟ ਕਲਰ ਆ। ਤੇ ਆ ਕਲਰ ਦਾ ਮੰਮੀ ਤੁਹਾਨੂੰ ਕਿਹੜਾ ਮੈਨੂੰ ਤਾਂ ਬਾਹਲਾ ਹੀ ਵਧੀਆ ਲੱਗਦਾ ਆ ਕਲਰ। ਨਹੀਂ ਤੇ ਉਹ ਕਲਰ ਹੋਰ ਉਹ ਕਲਰ ਹੋਰ ਹਾਂ ਇਹ ਰਸਟ ਰਸਟ ਬ੍ਰਾਊਨ ਨਾਬੀ ਤੇ ਨਾਲ ਹੈਗਾ ਸੀ ਗਾਇਸ ਇਹਦੇ ਸ਼ਰਾਰਾ। ਸੋ ਜਿਵੇਂ ਉੱਪਰੋਂ ਪਾਉਂਦੇ ਨੂੰ ਗਰਾਰਾ ਸ਼ਰਾਰਾ ਜੋ ਵੀ ਕਹਿੰਦੇ ਆ, ਸੋ ਠੀਕ ਹੈ। ਸੋ ਇਹਦੇ ਨਾਲ ਇਹ ਬਹੁਤ ਪਿਆਰਾ ਪੀਸ ਬਣ ਕੇ ਆਇਆ, ਕਲਰ ਬਹੁਤ ਪਿਆਰਾ ਸੀ ਤੇ ਇਹਦਾ ਜਿਹੜਾ ਦੁਪੱਟਾ ਸੀ ਨਾ ਇਹ ਬਹੁਤ ਹੀ ਜ਼ਿਆਦਾ ਹੈਵੀ ਦੇ ਵਿੱਚ ਸੀਗਾ, ਐਮਬ੍ਰੋਇਡਰੀ ਕੀਤੀ ਹੋਈ ਹੈ ਚਾਰੋਂ ਸਾਈਡ। ਮੇਨ ਗੱਲ ਸੀ ਉਹ ਸਾਰੀ ਜਿਵੇਂ ਚਾਰੋਂ ਸਾਈਡ ਤੇ ਐਮਬ੍ਰੋਇਡਰੀ ਹੈ, ਐਮਬ੍ਰੋਇਡਰੀ ਕਰਕੇ ਥੋੜਾ ਜਿਹਾ ਕਾਸਟਲੀ ਵੀ ਪਊਗਾ ਤੇ ਤੁਸੀਂ ਘੱਟ ਵੀ ਕਰਵਾ ਸਕਦੇ ਹੋ ਐਮਬ੍ਰੋਇਡਰੀ। ਬਾਕੀ ਆ ਸਾਰੇ ਦੁਪੱਟੇ ਦੇ ਕੀਤੀ ਹੋਈ ਆ ਤੇ ਨੈੱਟ ਦਾ ਦੁਪੱਟਾ ਆ ਬਹੁਤ ਪਿਆਰਾ ਰਗੈਂਜ਼ਾ ਦੇ ਵਿੱਚ, ਸੋ ਤੁਸੀਂ ਦੇਖ ਸਕਦੇ ਹੋ ਠੀਕ ਹੈ ਜੀ। ਸੋ ਬਹੁਤ ਪਿਆਰਾ ਪੀਸ ਬਣ ਕੇ ਆਇਆ, ਇਹ ਹੈਗਾ ਜੀ ਰਸਟ ਕਲਰ ਦੇ ਵਿੱਚ, ਔਰੇਂਜ ਰਸਟ ਜਾਂ ਥੋੜਾ ਜਿਹਾ ਵਾਰਮ ਟੂਨ ਦੇ ਵਿੱਚ ਕਲਰ ਆ। ਸੋ ਮੈਨੂੰ ਬੜਾ ਪਿਆਰਾ ਲੱਗਾ ਪਰਸਨਲੀ, ਇਹ ਉਹਨਾਂ ਨੇ ਵਿਆਹ ਤੇ ਪਾਉਣਾ ਸੀਗਾ। ਸੋ ਇੱਕ ਹੋ ਗਿਆ ਜਿਨ੍ਹਾਂ ਦਾ ਥੋੜਾ ਜਿਹਾ ਹੈਵੀ ਦੇ ਵਿੱਚ ਸੂਟ ਤੇ ਲਟਕਣ ਵਗੈਰਾ ਵੀ ਬਹੁਤ ਪਿਆਰੇ ਆ, ਸੋ ਲਟਕਣ ਵੀ ਲੱਗੇ ਆ ਇਹਦੇ ਉੱਪਰ, ਸੋ ਤੁਸੀਂ ਦੇਖ ਸਕਦੇ ਹੋ। ਐਂਡ ਲਾਸਟ ਵਾਲਾ ਪੀਸ ਹੈਗਾ ਵਾਈਟ ਤੇ ਇਹ ਤੁਹਾਨੂੰ ਦਿਖਾਉਂਦੀ ਆ। ਸੋ ਇਹ ਵੀ ਉਹਨਾਂ ਨੇ ਆਪਣੀ ਫੋਟੋ ਭੇਜੀ ਸੀਗੀ, ਸੋ ਬਿਲਕੁਲ ਫੋਟੋ ਨਾਲ ਦਾ ਆਹ ਵਾਲਾ ਹੈਗਾ ਜੀ ਸ਼ਰਟ। ਸੋ ਤੁਸੀਂ ਦੇਖ ਸਕਦੇ ਹੋ ਬਹੁਤ ਪਿਆਰੀ ਤੇ ਨਾਲ ਲਟਕਣ ਤੁਸੀਂ ਦੇਖ ਸਕਦੇ ਹੋ ਠੀਕ ਹੈ ਜੀ। ਸੋ ਲਟਕਣ ਤੁਸੀਂ ਹੈਵੀ ਜਾਂ ਜਿਵੇਂ ਵੀ ਤੁਹਾਨੂੰ ਲੱਗਦਾ ਤੁਸੀਂ ਉਦਾਂ ਦੇ ਲਗਵਾ ਸਕਦੇ ਹੋ। ਸੋ ਵਾਈਟ ਕਲਰ ਦੀ ਸ਼ਰਟ ਹੈਗੀ ਹੈ ਤੇ ਨਾਲ ਹੈਗਾ ਜੀ ਇਹਦੇ ਇਦਾਂ ਦਾ ਪੀਸ, ਸੋ ਨਾਲ ਹੈਗਾ ਜੀ ਇਹਦੇ ਇਦਾਂ ਦਾ ਗਰਾਰਾ ਜਿਵੇਂ ਲਹਿੰਗਾ ਦੀ ਲੁੱਕ ਆਊਗੀ ਠੀਕ ਹੈ ਜੀ। ਸੋ ਨਾਲ ਇਹ ਚੀਜ਼ ਸੀਗੀ ਪਲੱਸ ਇਹਦੇ ਸੀਗਾ ਨਾਲ ਜੈਪੁਰੀ ਦੁਪੱਟਾ। ਸੋ ਇਹ ਵੀ ਦੁਪੱਟੇ ਦਾ ਬਹੁਤ ਟ੍ਰੈਂਡ ਆ, ਮੇਰਾ ਆਪਣਾ ਵੀ ਇੱਕ ਸੂਟ ਹੈਗਾ ਸੀਗਾ, ਸੋ ਸੇਮ ਇਦਾਂ ਦਾ ਬਣਿਆ ਹੋਇਆ ਸੀਗਾ। ਸੋ ਮੈਨੂੰ ਬਹੁਤ ਵਧੀਆ ਲੱਗਿਆ, ਤੁਸੀਂ ਦੇਖ ਸਕਦੇ ਹੋ ਦੇਖੋ ਜੀ ਵਾਈਟ ਦੇ ਨਾਲ ਤਾਂ ਨਾ ਇਹਦਾ ਕੰਟਰਾਸਟ ਵਧੀਆ ਹੀ ਬਹੁਤ ਲੱਗਣਾ ਵਾਈਟ ਦੇ ਨਾਲ, ਜਿਵੇਂ ਪੂਰਾ ਵਧੀਆ ਲੱਗੂਗਾ। ਸੋ ਇਹ ਸੀਗੇ ਜੀ ਅੱਜ ਦੇ ਇੱਕ ਕਲਾਇੰਟ ਦੇ ਸਾਰਾ ਆਰਡਰ ਸੀਗਾ, ਸੋ ਇੱਕ ਕਲਾਇੰਟ ਦਾ ਕੱਲਿਆਂ ਦਾ ਮੰਗਵਾਇਆ ਸੀਗਾ। ਜੇਕਰ ਤੁਹਾਨੂੰ ਵਧੀਆ ਲੱਗਿਆ ਤਾਂ ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ। ਸੋ ਤੁਸੀਂ ਵੀ ਇਹਨਾਂ ਦੇ ਵਿੱਚੋਂ ਕਿਸੇ ਵੀ ਕਲਰ ਦੇ ਵਿੱਚ ਰੈਡੀ ਕਰਵਾ ਸਕਦੇ ਹੋ, ਕੋਈ ਵੀ ਇਹਦੇ ਵਿੱਚ ਫੈਬਰਿਕ ਤੁਸੀਂ ਚੇਂਜ ਕਰਵਾ ਸਕਦੇ ਹੋ, ਚੁੰਨੀਆਂ ਦਾ ਕਲਰ ਤੁਸੀਂ ਚੇਂਜ ਕਰਵਾ ਸਕਦੇ ਹੋ। ਬਾਕੀ ਮੈਨੂੰ ਸੀਗਾ ਕਿ ਚਲੋ ਤੁਹਾਡੇ ਨਾਲ ਇੱਕ ਸੂਟਾਂ ਦਾ ਹਾਲ ਸ਼ੇਅਰ ਕੀਤਾ ਜਾਵੇ, ਅਤੇ ਹੁਣ ਮੈਂ ਕਲਾਇੰਟ ਨੂੰ ਸੱਦਣਾ ਹੈ। ਬਾਕੀ ਦੋ ਤਿੰਨ ਸੂਟ ਉਹਨਾਂ ਦੇ ਹੋਰ ਰੈਡੀ ਕੀਤੇ ਪਏ ਨੇ, ਉਹਨਾਂ ਨੇ ਆਪਣੇ ਕੋਲ ਆਉਣਾ ਆ ਨੈਕਸਟ ਵੀਕ। ਅੱਜ ਬਈ ਮੰਮੀ ਨੂੰ ਨਹੀਂ ਲੈ ਕੇ, ਅੱਜ ਮੈਂ ਤਾਂ ਡੈਡੀ ਜੀ ਆਇਆ ਕੋਸਕੋ, ਕੋਸਕੋ ਚ ਲਵਾਂਗੇ ਪਾਠ ਦੀ ਸ਼ਾਪਿੰਗ, ਜਿਹੜਾ ਪਾਠ ਕਰਾ ਰਹੇ ਹਾਂ ਸ਼ਾਪ ਦੇ ਉੱਪਰ, ਤੇ ਚੇਅਰਸ ਵਗੈਰਾ ਵੀ ਦੇਖਣੀਆਂ ਨੇ ਹਨਾ ਡੈਡੀ ਜੀ, ਚੇਅਰ ਦੇਖਣੀ ਆਪਾਂ। ਹਾਂ ਬਾਕੀ ਉਹ ਜੋ ਥਾਲ ਪਲੇਟਾਂ ਠੀਕ ਆ ਠੀਕ ਆ ਸਾਰਾ ਕੁਝ। ਚਲੋ ਆ ਸਾਰੇ ਚੇਅਰਸ ਪਈਆਂ ਨੇ, ਪਰ ਆਪਾਂ ਨੂੰ ਇਹ ਵਾਲੀ ਨਹੀਂ ਚਾਹੀਦੀਆਂ, ਇਹ ਤਾਂ ਆਫਿਸ ਆਫਿਸ ਚ ਲੈ ਕੇ ਜਾਵਾਂਗੇ। ਤੇ ਆ ਵਾਲੇ ਚੇਅਰਸ ਪਈਆਂ ਨੇ, ਮੈਨੂੰ ਲੱਗਦਾ ਅੱਜ ਸੇਲ ਤੇ ਨਹੀਂ ਹੈਗੀਆਂ, $20 ਦੀ ਇੱਕ ਆ, ਇੱਕ ਵਾਰ ਸੇਲ ਤੇ ਸੀਗੀਆਂ। ਆ ਪੈਂਤੀਆਂ ਦੀ ਇਹ ਜਿਹੜੀ ਕਹਿੰਦਾ ਵਾਈਟ ਕਲਰ ਦੀ ਚੇਅਰ, ਆ ਤਾਂ ਗੰਦੀ ਹੋ ਜੂ ਨਾ ਕਵਰ ਹੋਲ ਨਾ, ਇਹੀ ਦੀਆਂ। ਹਾਂ ਸਹੀ ਗੱਲ ਆ, ਬਹੁਤ ਮਹਿੰਗੀ ਲੱਗੀ ਪਈ ਆ ਨਾ, ਇੱਕ ਵਾਰ ਤਾਂ ਸਸਤੀਆਂ ਬਹੁਤ ਲੱਗ ਗਈਆਂ ਸੀਗੀਆਂ। ਆ ਟੇਬਲ ਪਏ ਨੇ $340, ਆ ਟੇਬਲ ਦੇਖ ਲਓ ਨਿੱਕੀ ਨਿੱਕਾ ਜਿਹਾ $50 ਚ ਕਿੰਨਾ ਵਧੀਆ ਟੇਬਲ ਲੈ ਕੇ ਗਏ ਸੀ ਕੈਨੇਡੀਅਨ ਟਾਇਰ ਤੋਂ, ਯਾਦ ਆ? ਇਹ ਤਾਂ ਬਾਹਲੇ ਨਿੱਕੇ ਆ, ਆ ਪਿਆ ਵੱਡਾ $50 ਚ। ਤੇ ਨਹੀਂ ਬਣੀ ਗੱਲ ਡੈਡੀ, ਟਾਈਮ ਵੇਸਟ ਕਰਨਾ ਹੀ ਇੱਥੇ ਦਾ, ਚਲੋ ਹੋਰ ਅੱਗੇ ਕੁਛ ਦੇਖਦੇ ਆ। ਆਪਾਂ ਡਿਸਪੋਜ਼ੇਬਲ ਪਲੇਟਸ, ਡਿਸਪੋਜ਼ੇਬਲ ਸਮਾਨ ਕਿਹੜੇ ਪਾਸੇ ਹੁੰਦਾ? ਉਹ ਚਲੋ
ਤਾਂ ਅਸੀਂ ਪਾਣੀ ਦੇ ਬੋਟਲਸ ਚੱਕ ਰਹੇ ਸੀਗੇ ਪਰ ਨਾ ਇੱਕ ਪਾਣੀ ਦੇ ਬੋਟਲਸ ਨਿੱਕੀਆਂ ਨਿੱਕੀਆਂ ਵੀ ਹੁੰਦੇ ਨੇ ਏਡੀਆਂ ਏਡੀਆਂ ਹਨਾ ਪਾਠ ਵਾਸਤੇ ਫਿਰ ਉਹ ਵੇਸਟ ਵੀ ਨਹੀਂ ਜਾਂਦਾ ਉਹ ਨਹੀਂ ਸਾਨੂੰ ਦਿਖੀਆਂ ਇੱਥੇ ਸਾਰੀ ਵੱਡੀ ਪੈਕਿੰਗ ਸੀਗੀ ਅਤੇ ਵੱਡੀ ਪੈਕਿੰਗ ਸੀਗੀ ਕਿੰਨੇ ਦੀ ਲੱਗੀ ਹੋਈ ਆ ਇਹ $5 ਉਹ ਡੈਡੀ ਜੀ ਨੇ ਚੱਕ ਲਿਆ ਸਾਰਾ ਅਤੇ ਨਾਲ ਚੱਕ ਲਏ ਪੇਪਰ ਇਹ ਪੇਪਰ ਵੀ ਚਾਹੀਦੇ ਸੀਗੇ ਸਸਤੇ ਲੱਗੇ ਸੀ ਆਪਣੋ ਆਏ ਸੀਗਾ ਹਾਂ ਆਹ ਦੇਖੋ ਡੈਡੀ ਪਾਣੀ ਦੀਆਂ ਬੋਤਲਾਂ ਇਹ ਤਾਂ ਨਿੱਕੀਆਂ ਨਿੱਕੀਆਂ ਨਹੀਂ ਹੈਗੀਆਂ ਇਹ ਵੀ ਉਹੀ ਜਿਹੀ ਨੇ ਚਲੋ ਕੋਈ ਨਾ ਕੋਈ ਨਾ ਚਲੋ ਖਰਾਬ ਹੁੰਦੇ ਹਰਮਨ ਨੂੰ ਨਾ ਜਦੋਂ ਘਰੇ ਕੋਈ ਪਾਠ ਸਮਾਗਮ ਹੁੰਦਾ ਨਾ ਇਹਨੂੰ ਨਾ ਚਾਅ ਚੜ੍ਹ ਜਾਂਦਾ ਵੀ ਮੈਂ ਸਮਾਨ ਖਰੀਦ ਕੇ ਲਿਆਉਣਾ ਕੁਛ ਆਹ ਵੀ ਚੱਕ ਲਓ ਇਹ ਨਹੀਂ ਇਹਦਾ ਬਾਡੇ ਬੁੱਢੇ ਜਾਣੀਆਂ ਲੱਗਦੀਆਂ ਨੇ ਇਹ ਛੋਟੀਆਂ ਪਲੇਟਾਂ ਚਾਹੀਦੀਆਂ ਹੋਰ ਆਪਾਂ ਨੂੰ ਛੋਟੀ ਨੈਪਕਿਨ ਡੈਡੀ ਦੀ ਰੇਹੜੀ ਪੂਰੀ ਜ਼ਿਆਦਾ ਨਾ ਭਰ ਗਈ ਆ ਡੈਡੀ ਮਸਾ ਰੁੜਦੀ ਆ ਮੈਨੂੰ ਪਤਾ ਹਨਾ ਪਾਣੀ ਆ ਨਾ ਪੁੱਤ ਪਾਣੀ ਬਾਲਾ ਪਾਣੀ ਬਾਲਾ ਹਾਂ ਭਰ ਗਿਆ ਚੱਲ ਕੋਈ ਨਾ ਪਾਣੀ ਕੱਲ ਮੰਗਦੇ ਜਾਂ ਜਵਾਬ ਹਾਂ ਤੇ ਆਪਾਂ ਡੈਡੀ ਹੁਣ ਨਾ ਡਸਟਬਿਨ ਲੈ ਆਈਏ ਡਸਟਬਿਨ ਦੇਖ ਲਈਏ ਹੋਰ ਦੇਖ ਲਈਏ ਸਮਾਨ ਚਮਚ ਹਾਂ ਹਾਂ ਹਨੇਰਾ ਹੋ ਗਿਆ ਵੀ ਬਾਹਰ ਆਉਂਦੇ ਆਉਂਦਿਆਂ ਨੂੰ ਥੋੜ੍ਹੀ ਠੰਡ ਵੀ ਹੋ ਗਈ ਗੱਡੀ ਅਸੀਂ ਇੱਧਰ ਲਾਤੀ ਸੀ ਰਾਤ ਨੂੰ ਸ਼ਾਪਿੰਗ ਕਰਦੇ ਫਿਰਦੇ ਘੁੰਮਦੇ ਨਿਕਲੇ ਸੀਗੇ ਅੱਜ ਘਰੇ ਹੈਲੋ ਫਰੈਸ਼ ਵੀ ਆਇਆ ਪਿਆ ਹੈਲੋ ਫਰੈਸ਼ ਦਾ ਵੀ ਸਵਾਗਤ ਕਰਨਾ ਹੈਲੋ ਫਰੈਸ਼ ਦਾ ਵੀ ਸਵਾਗਤ ਕਰਨਾ ਚਲੋ ਵੀ ਲਾ ਦਿਓ ਗੱਡੀ ਉਹ ਖੜ੍ਹੀ ਆਪਣੀ ਵੈਨ ਆਪਾਂ ਆ ਗਏ ਬਈ ਡੋਲਰ ਸਟੋਰ ਅਤੇ ਟੇਬਲ ਕਲੋਥ ਲੈਂਦੇ ਸੀ ਦੋ ਚਾਰ ਸਮਾਨ ਜਿਹੜਾ ਉੱਥੋਂ ਨਹੀਂ ਮਿਲਿਆ ਇੱਥੋਂ ਲੈਂਦੇ ਸੀਗੇ ਅਤੇ ਆਹ ਦੇਖ ਲਓ ਜਿਹੜੀ ਇਹ ਪ੍ਰਿੰਟ ਵਾਲੇ ਨਹੀਂ ਹੈਗੇ ਲੱਗਦੇ ਆਹ ਵਾਈਟ ਆ ਰੈੱਡ ਬਲੂ ਅੱਛਾ ਆਹ ਪ੍ਰਿੰਟ ਵਾਲੇ ਇਹਦੇ ਵਿੱਚ ਪ੍ਰਿੰਟ ਨਹੀਂ ਲੜੀ ਆਹ ਹੀ ਆ ਨੈਪਕਿਨ ਮੰਗਵਾ ਮੈਨੂੰ ਲੱਗਦਾ ਫਟ ਨਾ ਜਾਣ ਆਹ ਥੋੜ੍ਹੇ ਜਿਹੇ ਕੱਪੜੇ 'ਚ ਸਮਝ ਗਏ ਕਿਵੇਂ ਆ ਇਹਦੇ ਵਿੱਚ ਮੈਨੂੰ ਪਤਾ ਲੱਗ ਗਿਆ ਇਹ ਥੋੜ੍ਹੇ ਤਿਲਕਣੇ ਜਿਹੇ ਆ ਇਹਦੇ ਉੱਤੇ ਬੁਲਬਲੇ ਜਮਣੇ ਹੋਏ ਆ ਨਹੀਂ ਇਹ ਇਹਦੇ ਵਿੱਚ ਨੈਪਕਿਨ ਜੇ ਮੰਗੂ ਬਣੇ ਹੋਏ ਡੈਡੀ ਜੇ ਹੋਰ ਨਾ ਹੋਣੇ ਪਲਾਸਟਿਕ ਜਿਹੇ ਲੱਗਦੇ ਆ ਉਹ ਹੋਰ ਲੱਗਦੇ ਹਾਂ ਆਹ ਬੁਲਬਲੇ ਬਣੇ ਹੋਏ ਆ ਬੁਲਬਲੇ ਵਾਲੇ ਕਹਿੰਦੇ ਲੈਣੇ ਕਿ ਸਿੰਪਲ ਰੱਖਣਾ ਚਲੋ ਦੇਖਾਂ ਡੈਡੀ ਤੁਹਾਡੇ ਕੋਲ ਆਪਣੇ ਲਿਫਾਫੇ ਦੀ ਬੱਚਤ ਕਰ ਲਈ ਇਹਦੇ ਵਿੱਚ ਪਾ ਲਿਆ ਸਾਰਾ ਸਮਾਨ ਆਪਣੀ ਨਹੀਂ ਹੈਗੀ ਕਿੱਧਰ ਡੈਡੀ ਉਹਦਾ ਮੈਂ ਕੀ ਜਾਂਦੇ ਆ ਕਿੱਥੇ ਡੈਡੀ ਨੂੰ ਛਾਈ ਜਾਂਦੇ ਆ ਇੱਧਰ ਆਪਣੀ ਗੱਡੀ ਸਹੀ ਗੱਲ ਇਹ ਹੁਣ ਮੈਂ ਫੜਾ ਚਲਾਏ ਰੱਖ ਲਓ ਹਾਂ ਖੋਲ ਦਿਓ ਇੱਕ ਮੇਰੇ ਕੋਲ ਗਾਰਬੇਜ ਬਿਨ ਅਸੀਂ ਕਿਹਾ ਚੱਲ ਗਾਰਬੇਜ ਇੱਕ ਵਾਰੀ ਤਾਂ ਚੱਲ ਜਿਹੜੀ ਦੀ ਸ਼ੋਪ 'ਚ ਰੱਖੀਏ ਬਾਅਦ 'ਚੋਂ ਲੈ ਆਵਾਂਗੇ ਜਮੀ ਨਾ ਨਾਲੋਂ ਤਾਂ ਚੀਜ਼ ਹੋਣੀ ਚਾਹੀਦੀ ਆ ਸਾਨੂੰ ਪਤਾ ਲੱਗਿਆ ਵੀ ਔਸਕਰ ਰੁੜਨਾ ਮੰਗਦਾ ਖੜਨਾ ਮੰਗਦਾ ਅਸੀਂ ਬਹੁਤ ਟਰਾਈ ਕਰਾਉਣਾ ਵੀ ਖੜੇ ਹਨਾ ਤੇ ਹੁਣ ਵਿਚਾਰਾ ਰਾਤ ਨੂੰ ਤਾਂ ਜਮੀ ਬੱਸ ਹੋ ਜਾਂਦੀ ਆ ਐ ਭੋਲਾ ਜਿਹਾ ਮੂੰਹ ਬਣਾ ਲੈਂਦਾ ਪਰ ਉਦੋਂ ਖੜਨਾ ਮੰਗਦਾ ਹੁੰਦਾ ਦੇਖੋ ਲੈ ਡੈਡੀ ਜੀ ਨਾਲ ਖੜਦਾ ਪੂਰਾ ਬਸ ਇੱਥੇ ਕੁ ਤੱਕ ਥੱਕ ਜਾਂਦਾ ਲੱਤਾਂ 'ਚ ਇੰਨੀ ਜਾਨ ਹੈ ਨਹੀਂ ਵਿਚਾਰੇ ਦੇ ਪਰ ਅਸੀਂ ਹੁਣ ਇਹਨੂੰ ਪੂਰੀ ਪ੍ਰੈਕਟਿਸ ਕਰਾਇਆ ਕਰਦੇ ਵੀ ਛੇਤੀ ਛੇਤੀ ਤੁਰਨ ਲੱਗ ਜਾਵੇ ਖੜਿਆ ਕਰੂਗਾ ਇਹ ਲੈ ਖੜਾ ਕਿੰਨਾ ਸੋਹਣਾ ਲੱਗਦਾ ਨਾ ਚਲੋ ਜੀ ਬਾਏ ਨੈਕਸਟ ਵੀਡੀਓ ਦੇ ਵਿੱਚ ਮਿਲਾਂਗੇ